ਉਹ ਜੇ ਪੌਦੇ ਉਹ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਸਿਹਤਮੰਦ ਰੱਖ ਸਕਦੀਆਂ, ਜਿਹਨੂੰ ਆਪਾਂ ਘਰੇਲੂ ਨੁਸਖੇ ਕਹਿ ਦਿੰਦੇ ਹਾਂ, ਹਜ਼ਾਰਾਂ ਦੀ ਗਿਣਤੀ ਮੇਰੇ ਖਿਆਲ 'ਚ। ਹਰ ਬੰਦਾ ਜਿਹਨੂੰ ਮਰਜ਼ੀ ਪੁੱਛ ਲਓ, 8-10-15-20 ਨੁਸਖੇ ਹਰ ਬੰਦਾ ਦੱਸ ਸਕਦਾ। ਉਹ ਨੁਸਖੇ ਜਿਹੜੇ ਨੇ ਉਹ ਟੈਸਟ ਹੋਏ ਹੋਏ ਆ ਹਜ਼ਾਰਾਂ ਸਾਲਾਂ 'ਚ, ਇਸ ਕਰਕੇ ਉਹਨਾਂ ਨੂੰ ਉਹ ਗਲਤ ਕਦੇ ਹੋ ਸਕਦੇ, ਗਲਤ ਹੋ ਹੀ ਨਹੀਂ ਸਕਦੇ। ਉਹ ਨੁਸਖਾ ਉਹ ਰਹਿ ਨਹੀਂ ਸਕਦਾ ਜਿਹੜਾ ਗਲਤ ਹੋਊਗਾ, ਨੁਸਖਾ ਬਣੇਗਾ ਹੀ ਉਹ ਜਦੋਂ ਉਹ ਸਹੀ ਹੋਏਗਾ, ਕਿਉਂਕਿ ਟੈਸਟਿੰਗ ਹੋਈ ਉਹਦੀ, ਪੀੜ੍ਹੀ ਦਰ ਪੀੜ੍ਹੀ ਦਰ ਪੀੜ੍ਹੀ ਟੈਸਟਿੰਗ ਹੋਈ ਹੈ। ਇਹ ਨੁਸਖੇ ਜਿਹੜੇ ਇਹ ਵਧੀਆ ਹੁੰਦੇ ਆ। ਸੋ ਜਿਹੜੀਆਂ ਘਰੇਲੂ ਨੁਸਖੇ ਨੇ ਇਹ ਬਹੁਤ ਕਮਾਲ ਦੇ ਨੇ, ਲੇਕਿਨ ਇੱਕੋ ਗੱਲ 'ਤੇ ਚੇਤੰਨ ਰਹਿਣਾ ਚਾਹੀਦਾ ਵੀ ਆਪਾਂ ਕਈ ਵਾਰੀ ਇੱਕੋ ਘਰੇਲੂ ਨੁਸਖੇ 'ਤੇ ਨਿਰਭਰ ਕਰ ਜਾਂਦੇ ਹਾਂ ਵੀ ਆਹ ਘਰੇਲੂ ਨੁਸਖਾ ਮੈਨੂੰ ਠੀਕ ਕਰ ਦੇਗਾ ਜੀ, ਇੱਦਾਂ ਨਹੀਂ ਹੁੰਦਾ। ਘਰੇਲੂ ਨੁਸਖਾ ਜਿਹੜਾ ਦਵਾਈ ਆ ਉਹ ਭੋਜਨ ਨਹੀਂ ਹੈ, ਉਹਦੀ ਮਾਤਰਾ ਬਹੁਤ ਥੋੜ੍ਹੀ ਹੈ, ਭੋਜਨ ਦੀ ਮਾਤਰਾ ਬਹੁਤ ਜ਼ਿਆਦਾ। ਸੋ ਜਿਹੜੀ ਚੀਜ਼ ਜ਼ਿਆਦਾ ਸਾਡੇ ਅੰਦਰ ਜਾ ਰਹੀ ਹੈ, ਜੇ ਮਤਲਬ ਭੋਜਨ ਅਸੀਂ ਮਾੜਾ ਖਾਈ ਜਾ ਰਹੇ ਹਾਂ ਤਾਂ ਉੱਤੋਂ ਘਰੇਲੂ ਨੁਸਖੇ ਖਾਈ ਜਾ ਰਹੇ ਹਾਂ, ਖਾ ਕੇ ਤਾਂ ਪੂੜੀਆਂ 'ਤੇ ਉਹ ਕਚੌਰੀਆਂ ਆਏ ਆ ਅਤੇ ਮੁਰਗ ਜਿੱਥੋਂ ਜੁਆਇਨ ਖਾਈ ਜਾਓ ਅਤੇ ਜੋ ਮਰਜ਼ੀ ਖਾਈ ਜਾਓ, ਠੀਕ ਹੈ। ਪਹਿਲਾਂ ਭੋਜਨ ਠੀਕ ਕਰਨਾ ਨੰਬਰ 1 ਹੈ, ਨੰਬਰ 2 'ਤੇ ਸਰੀਰ ਨੂੰ ਪੂਰੀ ਮੁਸ਼ੱਕਤ ਦੇ ਨਜ਼ਰੀਏ ਤੋਂ ਆਪਣਾ ਜਿਹੜਾ ਦਿਨ ਚਰਿਆ ਬਣਾਉਣੀ, ਅਤੇ ਨੰਬਰ 3 'ਤੇ ਜਿਹੜੇ ਨੁਸਖੇ ਨੇ ਆਪਣੇ ਲੋੜ ਦੇ ਹਿਸਾਬ ਨਾਲ ਜਿਸ ਚੀਜ਼ ਦੀ ਲੋੜ ਹੈ ਉਹ ਡਾਕਟਰ ਲੈਣੇ, ਉਹ ਡਿਜ਼ੀਜ਼ ਸਪੈਸੀਫਿਕ ਨੇ ਜੀ ਤੁਸੀਂ ਕਹਿ ਰਹੇ ਹੋ, ਉਹ ਡਿਜ਼ੀਜ਼ ਸਪੈਸੀਫਿਕ ਨੇ ਕਿ ਪੇਟ ਵਾਲੇ ਦੇ ਨੁਸਖੇ ਹੋਰ ਤਰ੍ਹਾਂ ਦੇ ਹੈ, ਜਿਹੜੀ ਬਲਗਮ ਵਾਲਾ ਗੁੱਜਾ ਸਾਹ ਹੋ ਗਿਆ, ਜੁਕਾਮ ਹੋ ਗਿਆ, ਉਹਦਾ ਨੁਸਖਾ ਹੋਰ ਤਰ੍ਹਾਂ ਦਾ, ਉੱਥੇ ਤਾਂ ਹੀ ਦੋ ਜੇ 30-40 ਤਰ੍ਹਾਂ ਦੇ ਪੱਤੇ ਜੇ ਉਹਦਾ ਖਾਣਾ ਪੀਣਾ, ਉਹ ਬੜੀ ਕਮਾਲ ਦੀ ਚੀਜ਼ ਨੇ ਜਿਹੜੀ ਆਪਾਂ ਨੂੰ ਪਤਾ ਸੀਗੇ, ਲੇਕਿਨ ਡਾਕਟਰ ਖਾਦਰ ਵਾਲੀ ਆਉਣ ਤੋਂ ਬਾਅਦ ਆਪਾਂ ਸਾਰੇ ਚੇਤੰਨ ਹੋ ਗਏ ਹਾਂ ਅਤੇ ਵੀ ਇਹ ਵਧੀਆ ਚੀਜ਼ ਹੁੰਦੇ ਆ। ਉਹਨਾਂ ਨੇ ਜਿਹਨੂੰ ਕਹਿੰਦੇ ਮਤਲਬ ਸਾਇੰਸ ਦੇ ਤੌਰ 'ਤੇ, ਵਿਗਿਆਨ ਦੇ ਤੌਰ 'ਤੇ ਸਾਨੂੰ ਇੱਕ ਜਗਾ ਕੇ ਗਏ ਆ ਕਿ ਇਹ ਵੀ ਇੱਕ ਚੀਜ਼ ਹੈਗੀ ਹੈ, ਇਹ ਨਹੀਂ ਆਪਾਂ ਨੂੰ ਕਾੜੇ ਗੁਨੇਵੇਂ ਨੇ ਆਪਣੇ ਵਾਸਤੇ, ਆਯੁਰਵੇਦਿਕ ਕਾੜੇ ਸਾਰੇ ਪੀਂਦੇ ਆਪਾਂ, ਲੇਕਿਨ ਆਪਾਂ ਨੂੰ ਅਸੀਂ ਵੀ ਕਦੇ ਕਦੇ ਬਿਮਾਰ ਹੋ ਤਾਂ ਪੀ ਲਓ, ਵੀ ਹਰ ਇੱਕ ਨੂੰ ਪੀਣੇ ਚਾਹੀਦੇ ਆ, ਚਾਹ ਦੀ ਥਾਂ 'ਤੇ ਪੀਣੇ ਚਾਹੀਦੇ ਆ, ਇਹ ਗੱਲ ਆਪਾਂ ਨੂੰ ਜਿਹੜੀ ਉਹ ਚੇਤੰਨ ਕਰਕੇ ਗਏ, ਬਹੁਤ ਵਧੀਆ ਗੱਲ ਹੈ। ਇਹਨੂੰ ਮੇਰੇ ਖਿਆਲ ਸਾਰਿਆਂ ਨੂੰ ਅਡੋਪਟ ਕਰਨਾ ਚਾਹੀਦਾ ਕਿ ਇਹ ਪੱਤਿਆਂ ਦੀ ਚਾਹ ਜਿਹੜੀ ਹੈ ਵੀ ਚਾਹ ਕਰਕੇ ਪੀਓ, ਕਾੜਾ ਕਰਕੇ ਨਾ ਪੀਓ, ਚਾਹ ਕਰਕੇ ਪੀਓਗੇ ਫਿਰ ਜਦ ਬੰਦ ਤਸੱਲੀ ਜੀ ਹੋਊਗੀ ਚਾਹ ਪੀ ਰਹੇ ਹੋ, ਚਾਹ ਪਿਆਈ ਤੁਹਾਨੂੰ ਆਦੇ ਪੱਤਿਆਂ ਦੀ ਚਾਹ ਜਿਹੜੀ ਹੈ ਬੜੀ ਵਧੀਆ ਚੀਜ਼ ਹੈ, ਅੱਡ ਅੱਡ ਪੱਤਿਆਂ ਦੀ ਚਾਹ ਅੱਡ ਅੱਡ ਬਿਮਾਰੀਆਂ ਦੇ ਹਿਸਾਬ ਨਾਲ ਵੀ ਹੈ, ਅਤੇ ਜੇ ਨਹੀਂ ਕੋਈ ਬਿਮਾਰੀ ਤਾਂ ਵੀ ਪੀਓ, ਤਾਂ ਵੀ ਪੀਓ, ਸਵੇਰੇ ਉੱਠਣ ਸਾਰ ਤਾਂ ਇੱਕ ਵਾਰੀ ਪੀਓ ਹੀ ਪੀਓ, ਕਿਉਂਕਿ ਇਹ ਸਰੀਰ 'ਚੋਂ ਜ਼ਹਿਰ ਕੱਢਦੀ ਹੈ। ਜਿੰਨਾ ਸ਼ੁੱਧ ਭੋਜਨ ਹੈ, ਜਿੰਨੇ ਭੋਜਨ ਦੀਆਂ ਆਈਟਮਾਂ ਨੇ, ਚਾਹੇ ਉਹ ਫਲ ਨੇ, ਚਾਹੇ ਉਹ ਸਲਾਦ ਹੈ, ਚਾਹੇ ਉਹ ਮਿਲਟਸ ਨੇ, ਪੰਜੇ ਜਿਹੜੇ ਸ਼੍ਰੀ ਧਾਨੀਆਂ ਦੇ ਮਿਲਟ ਨੇ, ਇਹ ਸਾਰਿਆਂ ਦੇ ਸਾਰਿਆਂ ਅੰਦਰ ਇੱਕ ਗੁਣ ਹੈ ਕਿ ਇਹ ਸਰੀਰ 'ਚੋਂ ਜ਼ਹਿਰਾਂ ਨੂੰ ਬਾਹਰ ਕੱਢਦੇ ਆ, ਅੰਗਾਂ ਨੂੰ ਮਜ਼ਬੂਤ ਕਰਦੇ ਆ, ਕਿਉਂਕਿ ਜ਼ਹਿਰ ਬਾਹਰ ਕੱਢਣੇ ਬਹੁਤ ਜ਼ਰੂਰੀ ਨੇ, ਕਿਉਂਕਿ ਜ਼ਹਿਰ ਉਹੀ ਨੁਕਸਾਨ ਕਰਦੇ ਆ ਜਿਹੜੇ ਸਰੀਰ 'ਚ ਇਕੱਠੇ ਹੁੰਦੇ ਜਾ ਕੇ। ਮੰਨ ਲਓ ਮੈਂ ਕੋਈ ਖਾਣਾ ਖਾ ਲਿਆ ਜਿਹਦੇ ਅੰਦਰ ਪੈਸਟੀਸਾਈਡ ਸੀਗਾ, ਸਬਜ਼ੀ ਖਾ ਲਈ, ਮੈਨੂੰ ਇੱਕ ਦਿਨ ਦਾ ਪੈਸਟੀਸਾਈਡ ਕੁਛ ਨਹੀਂ ਕਰਨ ਲੱਗਿਆ, ਇੱਕ ਦਿਨ ਤਾਂ ਖਾਧਾ ਪੈਸਟੀਸਾਈਡ, ਮੇਰਾ ਕੁਛ ਨਹੀਂ ਵੜਨ ਲੱਗਿਆ, ਅਨਲੈਸ ਐਂਡ ਅੰਟਿਲ ਕਿਸੇ ਬੰਦੇ ਦੇ ਬੇਵਕੂਫ ਨੇ ਉਹਨੂੰ ਬਹੁਤ ਜ਼ਿਆਦਾ ਹੱਥ ਤੋਂ ਹੱਥ 'ਤੇ ਨਾ ਵਰਤਿਆ ਹੋਵੇ, ਉਹ ਤਾਂ ਹੀ ਨੁਕਸਾਨ ਕਰੇਗਾ ਜੇ ਉਹੀ ਪੈਸਟੀਸਾਈਡ ਉਹੀ ਕੈਮੀਕਲ ਮੈਂ ਵਾਰ ਵਾਰ ਖਾਈ ਜਾਊਗਾ ਅਤੇ ਕੁਛ ਕੁਛ ਉਹ ਸਰੀਰ 'ਚ ਰਹੀ ਜਾਊਗਾ, ਅਤੇ ਮੇਰੇ ਸਰੀਰ ਦੀ ਸਮਰੱਥਾ ਜਿਹੜੀ ਆ ਹੌਲੀ ਹੌਲੀ ਜ਼ਹਿਰ ਕੱਢਣ ਦੀ ਘਟੀ ਜਾਣੀ ਹੈ। ਤਾਂ ਉਹ ਭੋਜਨ ਖਾਣੇ, ਉਹ ਚੀਜ਼ਾਂ ਵਰਤਣੀਆਂ ਜਿਹੜੀ ਸਰੀਰ ਨੂੰ ਸ਼ੁੱਧੀਕਰਨ ਕਰਦੀਆਂ ਨੇ, ਸਰੀਰ 'ਚੋਂ ਜ਼ਹਿਰ ਕੱਢਦੀਆਂ ਨੇ, ਉਹ ਵੀ ਬਹੁਤ ਜ਼ਰੂਰੀ ਹੈ, ਅਤੇ ਇਹਨਾਂ ਖਾਣੇ 'ਚ ਇਹ ਵੀ ਗੁਣ ਨੇ।
ਇਹਨਾਂ ਖਾਸ ਕਰਕੇ ਪੱਤਿਆਂ ਦੀ ਚਾਹਾਂ ਨੇ, ਜੂਸਿਸ ਨੇ, ਮਿੱਠ ਦਾ ਜੂਸ ਪਿਆਉਂਦੇ ਹੈ, ਪੇਠੇ ਦਾ ਜੂਸ ਹੈ, ਪਾਲਕ ਦਾ ਜੂਸ ਹੈ, ਧਨੀਆ ਦਾ ਜੂਸ ਹੈ, ਹਰੇ ਜੂਸ, ਗ੍ਰੀਨ ਜੂਸ ਕਹਿੰਦੇ ਆਪਾਂ ਜਿਹਨੂੰ, ਜਾਂ ਦੂਸਰੇ ਜੂਸ ਨੇ ਜਿਹੜੇ ਫਰੂਟ ਜੂਸਿਸ ਨੇ, ਉਹ ਵੀ ਪਿਲਾ ਸਕਦੇ ਆਪਾਂ। ਇਹ ਜੂਸਿਸ ਨਾਲ ਵੀ ਵਧੀਆ ਫਰੂਟ ਜੂਸਿਸ 'ਚ ਫਲ ਖਾਣੇ, ਫੋਲ ਜਿਹੜੇ ਨੇ ਉਹ ਬਹੁਤ ਹੀ ਉੱਤਮ ਨੇ। ਹੋਰ ਕਿਸੇ ਮਨ ਕੋਈ ਪ੍ਰੋਮੀਨੈਂਟ ਸਵਾਲ ਹੋਵੇ ਜਿਹੜਾ ਡਿਜੀਜ਼ ਸਪੈਸੀਫਿਕ ਨਾਲ ਗੱਲ ਕਰੋ ਜਨਰਲ। ਅਮਰੂਦ ਕਿੱਦਾਂ ਖਾਣਾ ਚਾਹੀਦਾ ਜੀ? ਉਹ ਤੇਲ ਖਾਲੀ ਪੇਟ ਲੈਣ ਨੂੰ ਕਹਿੰਦੇ ਖਾਦਰ ਵਾਲੀ ਸਪੈਸੀਫਿਕ ਡਿਜੀਜ਼ ਸਪੈਸੀਫਿਕ ਕੁਛ ਚੀਜ਼ਾਂ ਦਾ ਉੱਦਾਂ ਵੀ ਲੈ ਸਕਦੇ ਹਾਂ, ਪਰ ਮੈਨੂੰ ਲੱਗਦਾ ਆਪਣੇ ਵਾਸਤੇ ਨੈਚੁਰਲ ਜਿਹੜਾ ਹੋਊਗਾ ਉਹ ਹੈਗਾ ਉੱਤੋਂ ਪਾ ਕੇ ਸਬਜ਼ੀ 'ਚ ਉੱਪਰੋਂ ਪਾ ਲਓ, ਉਹ ਵੀ ਇੱਕ ਤਰੀਕਾ ਹੈਗਾ। ਹਾਂ ਪਾਣੀ ਪੂਣੀ ਪੀ ਕੇ ਆਪਣਾ ਖਾਣਾ ਖਾਣ ਤੋਂ ਪਹਿਲਾਂ ਲੈ ਲਓ ਬਸ। ਅਮਰੂਦ ਜਿਹੜੇ ਨੇ, ਅਮਰੂਦਾਂ ਦੀ ਪ੍ਰੋਬਲਮ ਹੁੰਦੀ ਹੈ, ਅਮਰੂਦਾਂ ਬੀਜ ਇੰਨਾ ਸਖਤ ਬਹੁਤ ਜ਼ਿਆਦਾ। ਅਮਰੂਦ ਖਾਣ ਦਾ ਸਭ ਤੋਂ ਵਧੀਆ ਤਰੀਕਾ ਕਿ ਜਿਹੜਾ ਅਮਰੂਦਾਂ ਦਾ ਗੁੱਦੇ ਵਾਲਾ ਹਿੱਸਾ, ਬੀਜਾਂ ਵਾਲਾ ਹਿੱਸਾ ਹੈ, ਉਹਨੂੰ ਵੱਖਰਾ ਖਾਓ, ਉਹਨੂੰ ਪਕੌੜ ਕੇ ਮੂੰਹ 'ਚੋਂ ਸਾਬਤ ਬੀਜ ਲਗਾ ਜਾਓ ਅੰਦਰ, ਚੱਪੋ ਨਾ ਵੀ ਬਹੁਤੇ, ਜੇ ਅਮਰੂਦਾਂ ਨੂੰ ਵੀ ਬਹੁਤੇ ਚੱਪਾਂਗੇ ਇਹਦਾ ਦੰਦਾਂ 'ਚ ਫਸ ਜਾਏ, ਬਹੁਤੇ ਬਹੁਤੇ ਬੰਦੇ ਦੰਦ ਦੀ ਫਿਟਣੀ ਹੈ ਸਿਹਤ ਦੇ, ਦੂਜੀ ਗੱਲ ਪੇਟ ਦੁਖਣ ਲਾ ਦੇਣਗੇ। ਸੋ ਉਹ ਇਕੱਠਾ ਪੀਸਿਸ ਕਰਕੇ ਅਮਰੂਦ ਮੂੰਹ 'ਚ ਪਾਉਣ ਦੀ ਬਜਾਏ ਗੁੱਦੇ ਵਾਲੇ ਨੂੰ ਅਲੱਗ ਕੱਢ ਲਓ, ਉਹਨੂੰ ਪਕੌੜ ਕੇ ਆ ਜਾਓ ਅੰਦਰ, ਅਤੇ ਦੂਜੇ ਨੂੰ ਚੱਟ ਕੇ ਖਾ ਲਓ, ਉਹ ਸਭ ਨਾਲੋਂ ਵਧੀਆ ਤਰੀਕਾ। ਨਹੀਂ ਪੋੜ ਲਓ ਬਸ ਪਾਣੀ, ਜੇ ਪੋਲੇ 'ਚ ਪੋੜੋ ਤਾਂ ਵਿੱਚ ਟੁੱਟਣ ਨਾ ਬਸ, ਉਹਨੂੰ ਦੰਦ ਥੋੜ੍ਹਾ ਹੌਲੀ ਮਾਰੋ ਨਾ, ਉਹ ਆ ਜਾਂਦਾ ਬੜੇ ਆਰਾਮ ਨਾਲ ਲੰਘ ਜਾਂਦਾ, ਉਦਾਹਰਨ ਹੁੰਦਾ ਥੋੜ੍ਹਾ। ਸੋ ਅਮਰੂਦ ਖਾਣ ਦਾ ਵਧੀਆ ਤਰੀਕਾ ਹੈ। ਬਾਕੀ ਜਿਹੜੇ ਨਰਮ ਬੀਜ ਨੇ ਉਹ ਬੀਜ ਸਣੇ ਬੀਜਾਂ ਖਾਣਾ ਵਧੀਆ ਰਹਿੰਦਾ। ਅਮਰੂਦ ਹੀ ਮੈਂ ਕਿਹਾ ਕਿਹੋ ਜਿਹਾ ਹੈ ਬੀਜ ਜਿਹੜਾ ਥੋੜ੍ਹਾ ਸਣਾ ਔਖਾ, ਅਨਾਰ ਦਾ ਬੀਜ ਸਣੇ ਚੱਪਣਾ ਹੁੰਦਾ, ਅਨਾਰ ਦਾ ਬੀਜ ਕੁਛ ਨਹੀਂ ਕਰਦਾ, ਅਨਾਰ ਦਾ ਬੀਜਾਂ ਨੂੰ ਚੱਪ ਲੈਣਾ ਵਿੱਚ, ਮਰੱਕੇ ਦੇ ਬੀਜ ਨੂੰ ਜ਼ਰੂਰ ਚੱਪਣਾ ਜੇ ਮੱਕਾ ਖਾਣਾ ਤਾਂ, ਮਰੱਕੇ ਦਾ ਬੀਜ ਬਹੁਤ ਵਧੀਆ ਹੁੰਦਾ, ਮਰੱਕੇ ਦੇ ਬੀਜ ਅੰਦਰ ਬਹੁਤ ਗੁਣ ਨੇ। ਹੋਰ ਕੀ ਆਇਆ ਸੀ ਸਵਾਲ ਇੱਕ? ਨਹੀਂ ਮੱਕੀ ਦੇ ਵਿੱਚ ਵੀ ਮੱਕੀ ਕਣਕ ਨਾਲੋਂ ਬੈਟਰ, ਲੇਕਿਨ ਮੱਕੀ ਨਹੀਂ, ਇਹ 5 ਮਿੰਟ ਹੀ ਖਾਣੇ ਆ, ਇਹ 5 ਮਿੰਟ ਵਾਰ ਵਾਰ ਆਪਾਂ ਇਸ ਕਰਕੇ ਕਿਉਂ ਕਹਿੰਦੇ ਕਿਉਂਕਿ ਅਸੀਂ ਸਾਰੇ ਲਗਭਗ ਬਿਮਾਰ ਹਾਂ, ਇਸ ਕਰਕੇ ਹੈਲਦੀ ਬੰਦਾ ਦੇ ਹਿਸਾਬ ਨਾਲ ਆਪਾਂ ਗੱਲ ਕਰਨੀ ਬੜੀ ਰਿਸਕੀ ਹੈ, ਆਪਾਂ ਉੱਦਾਂ ਹੀ ਗੱਲ ਕਰੋ ਜਿੱਦਾਂ ਤੁਸੀਂ ਸਾਰੇ ਬਿਮਾਰ ਹੁੰਦੇ ਆ। ਅਤੇ ਜੇ ਵਿੱਚ ਖਾਣੇ ਹੋਣ ਤਾਂ ਖਾ ਸਕਦੇ ਹਾਂ ਥੋੜ੍ਹਾ ਮਾਈਨਰ ਪਾਰਟ ਡਾਇਟ ਦਾ, ਜਿਹੜੇ ਨਿਊਟਰਲ ਮਿਲਟਸ ਕਹਿੰਦੇ ਆਪਾਂ, ਨਿਊਟਰਲ ਮਿਲਟਸ ਕਹਿ ਲਈਏ ਜਾਂ ਨਿਊਟਰਲ ਅਨਾਜ ਕਹਿ ਲਈਏ, ਨਿਊਟਰਲ ਅਨਾਜ ਆ ਜਾਏਗਾ ਬਾਜਰਾ, ਰਾਗੀ, ਜਵਾਰ, ਮੱਕੀ ਵਿੱਚ ਪਾ ਸਕਦੇ ਹਾਂ ਆਪਾਂ, ਛੋਲੇ ਵੀ ਦਾਲਾਂ 'ਚ ਆਉਂਦੇ ਹੈ, ਦਾਲਾਂ ਜਿਹੜੀਆਂ, ਦਾਲਾਂ ਦੀ ਕੀ ਪ੍ਰੋਬਲਮ ਹੈ, ਦਾਲਾਂ ਪ੍ਰਤੀ ਵੀ ਆਪਾਂ ਨੂੰ ਪਤਾ ਹੋ ਜੇ ਦਾਲਾਂ ਦੀ ਕੀ ਪ੍ਰੋਬਲਮ ਹੈ ਕਿ ਦਾਲਾਂ ਦੇ ਅੰਦਰ ਪ੍ਰੋਟੀਨ ਹੁੰਦਾ ਜ਼ਿਆਦਾ, ਇਹਨਾਂ ਜੇ ਸਿਰੀਦਾਨੀਆਂ ਮਿਲਟਸ ਦੇ ਪ੍ਰੋਟੀਨ ਹੈਗਾ 6-8%, ਦਾਲਾਂ 'ਚ 20% ਦੇ ਲਗਭਗ ਪ੍ਰੋਟੀਨ ਹੈ। ਜੇ ਤਾਂ ਬੱਚਾ ਪ੍ਰੈਗਨੈਂਟ ਔਰਤ ਹੈ, ਦੁੱਧ ਪਿਆਰੀ ਹੈ ਬੱਚੇ ਨੂੰ, ਉਹ ਔਰਤ ਹੈ, ਉਹਨਾਂ ਨੂੰ ਤਾਂ ਪ੍ਰੋਟੀਨ ਦੀ ਥੋੜ੍ਹੀ ਜ਼ਿਆਦਾ ਲੋੜ ਹੁੰਦੀ ਹੈ, ਲੇਕਿਨ ਇਸ ਤੋਂ ਇਲਾਵਾ ਪ੍ਰੋਟੀਨ ਦੀ ਇੰਨੀ ਲੋੜ ਨਹੀਂ ਹੁੰਦੀ ਸਰੀਰ ਨੂੰ। ਆਪਾਂ ਇੱਕ ਗੱਲ ਸਮਝੀਏ, ਤਿੰਨਾਂ ਦੀ ਗੱਲ ਕਰਦੇ ਹਾਂ ਫਿਰ ਆਪਾਂ ਗੱਲ ਬੈਟਰ ਸਮਝ ਆਏਗੀ। ਭੋਜਨ ਦੇ ਸਾਡੇ 3 ਮੁੱਖ ਜਿਹੜੇ ਵੱਡੇ ਜਿਹਨੂੰ ਕਹਿੰਦੇ ਖੁਰਾਕੀ ਤੱਤ ਹੁੰਦੇ, ਉਹਨਾਂ ਨੂੰ ਕਹਿੰਦੇ ਆਪਾਂ, ਇੱਕ ਨੂੰ ਕਹਿੰਦੇ ਕਾਰਬੋਹਾਈਡਰੇਟਸ, ਇੱਕ ਨੂੰ ਕਹਿੰਦੇ ਫੈਟਸ, ਇੱਕ ਨੂੰ ਕਹਿੰਦੇ ਪ੍ਰੋਟੀਨਸ। ਇਹ 3 ਵੱਡੇ ਤੱਤ ਨੇ, ਬਾਕੀ ਦੇ
ਥੋੜੇ ਥੋੜੇ ਨੇ। ਚੌਥੇ ਨੰਬਰ 'ਤੇ ਅਗਰ ਵੱਡਾ ਤੱਤ ਗਿਣੀਏ ਤਾਂ ਆਪਾਂ ਕੈਲਸ਼ੀਅਮ ਹੈ ਥੋੜ੍ਹਾ ਜ਼ਿਆਦਾ ਚਾਹੀਦਾ, ਨਹੀਂ ਤਾਂ ਬਾਕੀ ਦਾ ਮਿਲੀਗ੍ਰਾਮਾਂ 'ਚ ਨੇ ਜਾਂ ਮਾਈਕ੍ਰੋਗ੍ਰਾਮਾਂ 'ਚ ਨੇ। ਤਾਂ ਇਹ ਤਿੰਨ ਤੱਤਾਂ ਬਾਰੇ ਆਪਾਂ ਰਲ ਕੇ ਥੋੜ੍ਹੀ ਜਿਹੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਤਾਂ ਆਪਾਂ ਨੂੰ ਵਧੀਆ ਸਮਝ ਆਏਗੀ। ਕਾਰਬੋਹਾਈਡਰੇਟ ਦਾ ਮਤਲਬ ਹੈ ਜਿੰਨਾ ਖਾਣਿਆਂ 'ਚ ਸਟਾਰਚ ਹੈ, ਸ਼ੂਗਰ ਹੈ। ਫੈਟਸ ਉਹ ਖਾਣੇ ਨੇ ਜਿਹਦੇ ਅੰਦਰ ਚਰਬੀ ਹੈ, ਘੀ ਵਾਲੇ ਤੇਲ ਘੀ ਉਹ ਨੇ, ਅਤੇ ਪ੍ਰੋਟੀਨਸ ਉਹ ਨੇ ਜਿਨ੍ਹਾਂ ਨੇ ਜਿਵੇਂ ਦਾਲਾਂ ਨੇ, ਅੰਡਾ ਹੈ, ਮੀਟ ਹੈ, ਦੁੱਧ ਹੈ, ਇਹ ਪ੍ਰੋਟੀਨ ਜ਼ਿਆਦਾ ਨੇ। ਪ੍ਰੋਟੀਨਸ ਦਾ ਕੀ ਰੋਲ ਹੈ ਬਾਡੀ 'ਚ, ਫੈਟਸ ਦਾ ਕੀ ਹੈ ਅਤੇ ਕਾਰਬੋਹਾਈਡਰੇਟ ਦਾ ਕੀ ਰੋਲ, ਤਿੰਨਾਂ ਦਾ ਰੋਲ ਅਲੱਗ ਅਲੱਗ ਹੈ। ਜਿਹੜਾ ਪ੍ਰੋਟੀਨ ਹੈ ਸਭ ਤੋਂ ਜ਼ਿਆਦਾ ਹੀ ਸਾਡਾ ਬਿਲਡਿੰਗ ਬਲੋਕ ਹੈ, ਯਾਨੀ ਕਿ ਇਹਦਾ ਬਣਿਆ ਹੋਇਆ ਸਰੀਰ, ਜਿਹੜੀ ਸਾਡੀ ਬਣਤਰ ਹੈ, ਸਰੀਰ ਦਾ ਢਾਂਚਾ ਹੈ, ਉਹਦੇ ਸਭ ਤੋਂ ਵੱਡੀ ਚੀਜ਼ ਕਿਹੜੀ ਹੈ, ਪ੍ਰੋਟੀਨਸ। ਨੰਬਰ 2 ਕਿਹੜਾ, ਫੈਟਸ। ਇਹ ਦੋਨਾਂ ਨੂੰ ਅਗਰ ਤੀਜੀ ਚੀਜ਼ ਕੋਈ ਵੱਡੀ ਹੈਗੀ ਤਾਂ ਕੈਲਸ਼ੀਅਮ ਹੈ, ਮਿਨਰਲਸ। ਕਾਰਬੋਹਾਈਡਰੇਟਸ ਬਿਲਡਿੰਗ ਬਲੋਕ ਨਹੀਂ ਹੈਗੇ, ਕਾਰਬੋਹਾਈਡਰੇਟਸ ਬਿਲਡਿੰਗ ਬਲੋਕ ਨਹੀਂ ਹੈ। ਕਾਰਬੋਹਾਈਡਰੇਟ ਦਾ ਰੋਲ ਕੀ ਹੈ, ਕਾਰਬੋਹਾਈਡਰੇਟ ਸਾਡੀ ਉਸ ਬਿਲਡਿੰਗ ਬਲੋਕ ਨੂੰ, ਉਸ ਮਸ਼ੀਨ ਨੂੰ ਚੱਲਦਾ ਰੱਖਦੇ ਆ, ਊਰਜਾ ਦਿੰਦੇ ਆ, ਉਹ ਤਾਂ ਸਰਕੂਲੇਟ ਕਰਦੇ ਰਹਿੰਦੇ ਆ ਉਹ ਸਰੀਰ 'ਚ ਕੋਈ ਕਿਸੇ ਚੀਜ਼ 'ਚ ਜਾ ਕੇ, ਉਹ ਜਿਹਨੂੰ ਕਹਿੰਦੇ ਆ ਉਹਦਾ ਵੱਡਾ ਢਾਂਚਾ ਬਣਾਉਣ 'ਚ ਉਹਦਾ ਕੋਈ ਵੱਡਾ ਰੋਲ ਨਹੀਂ ਹੈ। ਕਿਹੜੇ ਭੋਜਨ ਆਪਾਂ ਨੂੰ ਕਿੰਨੇ ਖਾਣੇ ਚਾਹੀਦੇ ਆ, ਕਾਰਬੋਹਾਈਡਰੇਟ ਵਾਲੇ ਭੋਜਨ ਜ਼ਿਆਦਾ ਖਾਣੇ ਚਾਹੀਦੇ ਆ ਕਿ ਫੈਟਸ ਵਾਲੇ ਜ਼ਿਆਦਾ ਖਾਣੇ ਚਾਹੀਦੇ ਆ ਕਿ ਪ੍ਰੋਟੀਨਸ ਵਾਲੇ ਜ਼ਿਆਦਾ ਖਾਣੇ ਚਾਹੀਦੇ ਆ। ਇਹ 'ਚ ਭਾਂਤ ਭਾਂਤੀ ਆ, ਤੁਸੀਂ ਭਾਸ਼ਾਵਾਂ ਸੁਣੋਗੇ। ਜੇ ਤੁਸੀਂ ਬਾਡੀ ਬਿਲਡਰ ਟਾਈਪ ਹੈ ਬੰਦਾ, ਉਹ ਪ੍ਰੋਟੀਨਾਂ ਦੀ ਗੱਲ ਕਰੀ ਜਾਏਗਾ ਸਾਰਾ ਦਿਨ, ਕਿਉਂਕਿ ਉਹਨੂੰ ਲੱਗਦਾ ਮੈਂ ਪੱਠੇ ਬਣਾਉਣੇ ਆ, ਮਸਲ ਬਣਾਉਣੇ ਆ, ਠੀਕ ਹੈ ਨਾ, ਉਹ ਤਾਂ ਹੀ ਉਹਦਾ ਜੇ ਡਾਇਟਸ ਖਾਣਗੇ ਅਲਟੀਮੇਟਲੀ ਕੀ ਹੋਣਗੇ, ਬਹੁਤ ਸਾਰੇ ਲੋਕਾਂ ਦੇ ਗੁਰਦੇ ਖਾ ਹੋ ਜਾਂਦੇ ਆ। ਕਿਉਂਕਿ ਪ੍ਰੋਟੀਨ ਦੀ ਸਭ ਤੋਂ ਵੱਡੀ ਦਿੱਕਤ ਕੀ ਹੈ ਕਿ ਪ੍ਰੋਟੀਨ ਜਦੋਂ ਐਕਸੈਸ ਖਾਓਗੇ ਤੁਸੀਂ, ਜੇ ਤਾਂ ਥੋੜ੍ਹੀ ਬਹੁਤ ਐਕਸੈਸ ਹੋਈ ਅਤੇ ਉਦੋਂ ਕਾਰਬੋਹਾਈਡਰੇਟ ਘੱਟ ਗਏ ਤਾਂ ਸਰੀਰ ਪ੍ਰੋਟੀਨ ਨੂੰ ਵੀ ਊਰਜਾ ਵਾਲੇ ਚੀਜ਼ 'ਚ ਬਦਲ ਲਏਗਾ, ਗਲੂਕੋਸ ਬਦਲ ਲਏਗਾ, ਸਰੀਰ ਕੋਲ ਮੈਕਨਿਜ਼ਮ ਹੈਗਾ ਇੱਦਾਂ ਦਾ ਕਿ ਪ੍ਰੋਟੀਨ ਨੂੰ ਬਦਲ ਸਕਦਾ, ਕਿ ਬੜਾ ਔਖਾ ਹੋ ਕੇ ਸਹਿਜ ਸਵਾ ਲਈ, ਜਿਹੜੀ ਜਿਹੜਾ ਸਰੀਰ ਹੈ ਊਰਜਾ ਨੂੰ ਸਹਿਜ ਸਵਾ ਕਿੱਥੋਂ ਲੈਂਦਾ, ਕਾਰਬੋਹਾਈਡਰੇਟ ਤੋਂ ਸਹਿਜ ਸਵਾ। ਸਭ ਤੋਂ ਸੌਖਾ ਹੈ ਸਰੀਰ ਨੂੰ ਕਾਰਬੋਹਾਈਡਰੇਟ ਨੂੰ ਊਰਜਾ ਵਾਸਤੇ ਵਰਤਣਾ, ਨੰਬਰ 2 'ਤੇ ਫੈਟਸ ਨੂੰ ਵਰਤਣਾ, ਅਤੇ ਨੰਬਰ 3 'ਤੇ ਲਾਸਟ ਪ੍ਰੋਟੀਨ ਨੂੰ ਵਰਤਣਾ। ਜਦੋਂ ਅਸੀਂ ਭੁੱਖੇ ਦਾ ਜੀ ਇਹ ਵਰਤ ਰੱਖ ਲਈ ਅਸੀਂ, ਤਾਂ ਸਭ ਤੋਂ ਪਹਿਲਾਂ ਸਾਡਾ ਸਰੀਰ 'ਚ ਕੀ ਖਤਮ ਹੁੰਦਾ, ਸ਼ੂਗਰ। ਸਰੀਰ ਕੋਲ ਥੋੜ੍ਹਾ ਜਿਹਾ ਰਿਜ਼ਰਵ ਹੁੰਦਾ ਕਾਰਬੋਹਾਈਡਰੇਟ ਦਾ, ਗਲਾਈਕੋਜਨ ਲਿਵਰ ਕੋਲ ਹੁੰਦਾ, ਲਿਵਰ ਕੋਲ ਥੋੜ੍ਹਾ ਜਿਹਾ 5-7-10 ਘੰਟਿਆਂ ਦਾ ਲਿਵਰ ਕੋਲ ਸਟੋਰ ਹੁੰਦਾ, ਤਾਂ ਕਿ ਜੇ ਬੰਦੇ ਨੂੰ ਟਾਈਮ ਸਿਰ ਖਾਣਾ ਨਾ ਮਿਲੇ ਤਾਂ ਬੰਦਾ ਖੜ੍ਹੇ ਨਾ ਉਹ ਗਲਾਈਕੋਜਨ ਨੂੰ ਵਰਤ ਲੈਂਦਾ, ਉਹ ਬਹੁਤ ਥੋੜ੍ਹੀ ਜਿਹੀ ਹੁੰਦੀ ਆ ਘੰਟਿਆਂ ਦੇ ਹਿਸਾਬ ਨਾਲ। ਜੇ ਅਸੀਂ ਪਹਿਲੀ ਖੁਸ਼ੀਆਂ ਖਾਈਏ ਤਾਂ ਫਿਰ ਸਰੀਰ ਕੀ ਵਰਤਣਾ ਸ਼ੁਰੂ ਕਰ ਦਿੰਦਾ, ਚਰਬੀ ਨੂੰ ਵਰਤਣਾ ਸ਼ੁਰੂ ਕਰ ਦਿੰਦਾ, ਅਤੇ ਚਰਬੀ ਨੂੰ ਵਰਤ ਵਰਤ ਕੇ ਘੋਲ ਘੋਲ ਕੇ ਉਹ ਊਰਜਾ ਕਨਵਰਟ ਕਰੀ ਜਾਂਦਾ ਸ਼ੂਗਰ 'ਚ। ਜੇ ਚਰਬੀ ਵੀ ਮੁੱਕ ਜਾਵੇ ਫਿਰ ਸਰੀਰ ਜਿਹੜੇ ਤੁਹਾਡੇ ਅੰਦਰ ਪ੍ਰੋਟੀਨਸ ਨੇ, ਤੁਹਾਡੇ ਪੱਠੇ ਨੇ, ਉਹਦੋਂ ਪ੍ਰੋਟੀਨ ਖਿੱਚ ਕੇ ਉਹਨੂੰ ਵਰਤ ਲਏਗਾ। ਅਤੇ ਇਹਦਾ ਮਤਲਬ ਕੀ ਹੋਇਆ ਕਿ ਕੁਦਰਤ ਵਾਸਤੇ ਨੈਚੁਰਲ ਫੂਡ ਊਰਜਾ ਦਾ ਕਿਹੜਾ, ਕਾਰਬੋਹਾਈਡਰੇਟਸ ਹੈ, ਨੰਬਰ 2 'ਤੇ ਜੇ ਫੂਡ ਹੈ ਤਾਂ ਫੈਟਸ ਹੈ, ਨੰਬਰ 3 'ਤੇ ਪ੍ਰੋਟੀਨ ਹੈ।
ਇਹਦਾ ਮਤਲਬ ਜੇ ਪ੍ਰੋਟੀਨ ਐਕਸੈਸ ਖਾਵਾਂਗੇ ਆਪਾਂ ਤੇ ਨਾਲ ਬਾਡੀ ਨੂੰ ਕੋਈ ਐਕਸੈਸਿਵ ਊਰਜਾ ਦੀ ਲੋੜ ਨਹੀਂ, ਅੱਜ ਕੱਲ੍ਹ ਦੇ ਮਨੁੱਖ ਨੂੰ ਊਰਜਾ ਦੀ ਬਹੁਤੀ ਲੋੜ ਨਹੀਂ ਹੈ, ਜਿੰਨੀ ਊਰਜਾ ਅਸੀਂ ਲੈਣੀ ਉਹਦੇ ਸਾਡੇ ਕਾਰਬੋਹਾਈਡਰੇਟਸ ਹੈਗੇ, ਕੋਲ ਐਕਸੈਸ ਪ੍ਰੋਟੀਨ ਕਿੱਥੇ ਜਾਣਗੇ, ਗੁਰਦੇ ਨੂੰ ਕੱਢਣੇ ਪੈਣਗੇ ਕਿਉਂਕਿ ਮੈਕਨਿਜ਼ਮ ਉਹ ਫਿਰ ਅਲਟੀਮੇਟਲੀ ਗੁਰਦੇ ਖਰਾਬ ਹੋਣਗੇ ਜਾਂ ਯੂਰਿਕ ਐਸਿਡ। ਅੱਜ ਕੱਲ੍ਹ ਤੁਸੀਂ ਦੇਖੋਗੇ ਹਰ ਤੀਜੇ ਚੌਥੇ ਬੰਦੇ ਦਾ ਯੂਰਿਕ ਐਸਿਡ ਵੱਧ ਹੈ, ਕਿਉਂ? ਕਿਉਂਕਿ ਅਸੀਂ ਪ੍ਰੋਟੀਨ ਦੀ ਉਹ ਮਾਤਰਾ ਖਾ ਰਹੇ ਹਾਂ ਜਿਹੜੀ ਕਿ ਲੋੜ ਨਹੀਂ ਆਉਂਦੀ, ਕਿਉਂਕਿ ਪ੍ਰੋਟੀਨ ਦੀ ਲੋੜ ਕਿਹਨੂੰ ਹੈ? ਮਾਂ ਦੇ ਪੇਟ 'ਚ ਪਲ ਰਹੇ ਬੱਚੇ ਨੂੰ ਹੈ, ਵੱਧਦੇ ਫੁੱਲਦੇ ਬੱਚੇ ਨੂੰ ਹੈ, ਮਾਂ ਦਾ ਦੁੱਧ ਪਿਲਾ ਰਹੀ ਮਾਂ ਨੂੰ ਉਹਨੂੰ ਲੋੜ ਹੈ ਥੋੜ੍ਹੀ ਬਹੁਤੀ ਜ਼ਿਆਦਾ, ਜਾਂ ਕੋਈ ਬਹੁਤ ਜ਼ਿਆਦਾ ਕੋਈ ਬੋਡੀ ਬਿਲਡਰ ਹੈ ਕੋਈ ਕੋਈ ਕਰ ਰਿਹਾ ਉਹਨੂੰ ਥੋੜ੍ਹੀ ਲੋੜ ਥੋੜ੍ਹੀ ਬਹੁਤੀ ਵੱਧ ਹੋ ਸਕਦੀ ਹੈ, ਥੋੜ੍ਹੀ ਬਹੁਤੀ ਹੋ ਗਈ। ਇੱਕ ਵਾਰੀ ਪੁੱਠੇ ਬਣ ਗਏ ਤਾਂ ਫਿਰ ਤਾਂ ਉਹ ਟੁੱਟ ਭੱਜ ਤਾਂ ਉਹ ਉੱਨੀ ਕੀ ਹੁੰਦੀ ਹੈ ਨਾ। ਇਸ ਕਰਕੇ ਜਿਹੜੀ ਦਾਲਾਂ ਦਾ ਇਸਤੇਮਾਲ ਹੈ ਇਹ ਸੀਮਿਤ ਕਰਨਾ, ਜਿਹੜਾ ਬੰਦਾ ਚਾਰ ਸੈਕਸ਼ਨ ਨੂੰ ਛੱਡ ਕੇ ਮਾਂ ਦੇ ਪੇਟ ਬੱਚਾ ਹੋਵੇ ਉਸ ਮਾਂ ਦਾਲਾਂ ਵੱਧ ਖਾ ਸਕਦੀ ਹੈ, ਦੁੱਧ ਪਿਲਾ ਰਹੀ ਹੈ ਤਾਂ ਵੱਧ ਖਾ ਸਕਦੀ ਹੈ, ਗਰੋਇੰਗ ਚਾਈਲਡ ਹੈ ਤਾਂ ਕਰ ਸਕਦਾ ਉਹ, ਨਹੀਂ ਤਾਂ ਦਾਲਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਖਾਣ ਦੀ ਜ਼ਰੂਰਤ ਨਹੀਂ ਹੁੰਦੀ। ਸੋ ਦਾਲਾਂ ਖਾਣੀਆਂ ਨੇ, ਇਹਦੀ ਵੀ ਨਾਲ ਨਹੀਂ ਖਾਣੀਆਂ, ਕਿਉਂਕਿ ਛੋਲਿਆਂ ਤੋਂ ਗੱਲ ਸ਼ੁਰੂ ਹੋਈ ਸੀ ਆਪਣੀ ਕਿ ਚਨੇ ਜਿਹੜੇ ਨੇ ਇਹ ਵੀ ਅੱਛਾ ਭੋਜਨ ਨੇ, ਲੇਕਿਨ ਅਨਾਜ ਦੀ ਥਾਂ 'ਤੇ ਨਹੀਂ ਖਾਣਾ, ਇਹ ਅਨਾਜ ਦੇ ਨਾਲ ਪਲੱਸ ਕਰ ਸਕਦੇ ਆਪਾਂ, ਲੇਕਿਨ ਅਨਾਜ ਦੀ ਥਾਂ 'ਤੇ ਨਹੀਂ। ਜਿਹੜੇ ਅਨਾਜ ਨੇ ਹੁਣ ਇਹਦੇ 'ਚ ਕੀ ਪ੍ਰੋਬਲਮ ਆ ਗਈ, ਚੌਲ ਜਿਹੜੇ ਚਿੱਟੇ ਚੌਲ ਨੇ ਵਾਈਟ ਰਾਈਸ ਜਿਹਨੂੰ ਆਪਾਂ ਕਹਿੰਦੇ ਹਾਂ, ਪਹਿਲਾਂ ਤਾਂ ਮੋਟਾ ਛਿਲਕਾ ਲਾਤਾ, ਫਿਰ ਬਰੀਕ ਛਿਲਕਾ ਲਾਤਾ ਜਿਹਦਾ ਉਹ ਬਣਦਾ ਤੁਹਾਡਾ ਘਿਓ ਤੇਲ ਬਣਦਾ, ਅੰਦਰਲੀ ਛਿਲਕਾ ਲਾਤਾ, ਫਿਰ ਉਹਨੂੰ ਪੋਲਿਸ਼ ਕਰਤਾ, ਅੰਦਰ ਬਚਿਆ ਕੀ? ਸ਼ੁੱਧ ਸਟਾਰਚ, ਇਕੱਲਾ ਕਾਰਬੋਹਾਈਡਰੇਟ, 0.2% ਫਾਈਬਰ ਹੈ ਸਿਰਫ ਉਹਦੇ 'ਚ, 0.2% ਸੋ ਕੀ ਕਰੇਗਾ ਜਾ ਕੇ, ਜਦੋਂ ਚੌਲ ਖਾਵਾਂਗੇ ਆਪਾਂ ਸਿੱਧਾ ਸ਼ੂਗਰ ਦਾ ਹੜ ਲਿਆ ਦੇਗਾ, ਸ਼ੂਗਰ ਦਾ ਹੜ ਆ ਜਾਏਗਾ ਅੰਦਰ, ਪਲੇਟ ਭਰ ਕੇ ਮੈਂ ਚੌਲਾਂ ਦੀ ਖਾ ਲਈ, ਭੁੱਖ ਲੱਗੀ ਹੈ, ਸਰੀਰ ਮੰਗ ਰਿਹਾ, ਸ਼ੂਗਰ ਇੱਕਦਮ ਜਾਏਗੀ ਉੱਪਰ। ਔਰ ਸ਼ੂਗਰ ਬਾਰੇ ਇੱਕ ਗੱਲ ਯਾਦ ਰੱਖਣੀ ਹੈ, ਜੇ ਸਾਡਾ ਸ਼ੂਗਰ ਸਰੀਰ ਹਾਈ ਸ਼ੂਗਰ 'ਤੇ ਕੰਮ ਕਰਨ ਦਾ ਆਦੀ ਹੋ ਗਿਆ ਇੱਕ ਵਾਰੀ, ਤਾਂ ਉਹ ਹਾਈ ਸ਼ੂਗਰ ਮੰਗੇਗਾ ਫਿਰ। ਹੁਣ ਇਹ ਗੱਲ ਸਿੱਧ ਹੋ ਚੁੱਕੀ ਹੈ ਕਿ ਸ਼ੂਗਰ ਦੀ ਜਿਹੜੀ ਆਦਤ ਹੈ, ਸ਼ੂਗਰ ਦੀ ਐਡਿਕਸ਼ਨ ਹੈ, ਉਨੀ ਹੀ ਮਾੜੀ ਹੈ ਜਿੰਨੀ ਫੀਮ ਦੀ ਐਡਿਕਸ਼ਨ ਹੈ। ਜਿੱਦਾਂ ਫੀਮ ਖਾਣ ਵਾਲੇ ਬੰਦੇ ਨੂੰ ਫੀਮ ਨਾ ਮਿਲੇ ਟਾਈਮ ਸਿਰ ਤਾਂ ਕੀ ਹੁੰਦਾ, ਉਹਨੂੰ ਤੋੜ ਲੱਗਦੀ ਹੈ। ਜੇ ਹਾਈ ਸ਼ੂਗਰ 'ਤੇ ਤੁਸੀਂ ਆਦਤ ਪਾ ਲਈ ਸਰੀਰ ਨੂੰ ਕੰਮ ਕਰਨ ਦੀ, ਤਾਂ ਉਨੀ ਹਾਈ ਸ਼ੂਗਰ ਮੰਗੇਗਾ, ਉਹ 100 'ਤੇ ਨਹੀਂ ਕੰਮ ਕਰੇਗਾ, ਉਹ ਮੰਗੇਗਾ ਵਾਰ ਵਾਰ ਵੀ 150 ਦਾ ਰੱਖੇ ਨੂੰ। ਸੋ ਅਸੀਂ ਉੱਦਾਂ ਦੇ ਫਿਰ ਖਾਣੇ ਖਾਵਾਂਗੇ। ਤੁਸੀਂ ਨੋਟ ਕੀਤਾ ਹੁਣ ਸ਼ੂਗਰ ਵਾਲੇ ਬੰਦੇ ਬਹੁਤ ਮਿੱਠੇ ਨੂੰ ਭੱਜ ਕੇ ਪੈਂਦੇ ਆ, ਕਿਉਂਕਿ ਸ਼ੂਗਰ ਹੈ ਮਿੱਠਾ ਉਹਨੂੰ ਮਨਾ ਹੈ, ਲੇਕਿਨ ਇੰਨੀ ਜ਼ਿਆਦਾ ਅੰਦਰ ਉਹਨਾਂ ਦੇ ਖੌਲ ਉੱਠਦਾ ਮਿੱਠਾ ਖਾਣ ਦਾ ਕਿ ਫਿਰ ਵੀ ਅੜਦੇ ਨਹੀਂ ਹੈ। ਤੁਸੀਂ ਬਹੁਤ ਵਾਰੀ ਦੇਖੋਗੇ ਕਿ ਉਹ ਚੋਰੀ ਖਾ ਜਾਂਦੇ, ਉਹਨਾਂ ਕਸੂਰ ਨਹੀਂ ਹੈ ਉਹ, ਕਿਉਂਕਿ ਉਹਦਾ ਸਰੀਰ ਆਦੀ ਹੋ ਗਿਆ, ਅਡਿਕਟ ਹੋ ਗਿਆ, ਨਿਸ਼ਾਨੀ ਹੋ ਗਿਆ ਸ਼ੂਗਰ ਦਾ। ਇਸ ਗੱਲ ਨੂੰ ਹਮੇਸ਼ਾ ਯਾਦ ਰੱਖਣਾ ਕਿ ਸ਼ੂਗਰ ਦਾ ਨਸ਼ਾ ਫੀਮ ਦੇ ਨਸ਼ੇ ਨਾਲੋਂ ਭੈੜਾ, ਇਸ ਕਰਕੇ ਸਰੀਰ ਨੂੰ ਹੌਲੀ ਹੌਲੀ ਉਸ ਨਸ਼ੇ ਤੋਂ ਮੁਕਤ ਕਰਨਾ, ਉਹਦੀ ਡੀ ਐਡਿਕਸ਼ਨ ਕਰਨੀ ਹੈ, ਸ਼ੂਗਰ ਤੋਂ ਵੀ ਡੀ ਐਡਿਕਸ਼ਨ ਕਰਨੀ ਪਊਗੀ। ਸ਼ੂਗਰ ਨੂੰ ਘੱਟ ਸ਼ੂਗਰ 'ਤੇ ਕੰਮ ਕਰਨ ਦਾ ਸਰੀਰ ਨੂੰ ਆਦਤ ਪਾਵਾਂਗੇ ਤਾਂ ਸਰੀਰ ਬਹੁਤ ਨੈਚੁਰਲ ਫੀਲ ਕਰੇਗਾ।
ਲੇਕਿਨ ਜੇ ਅਸੀਂ ਇੱਕ ਵਾਰੀ ਜ਼ਿਆਦਾ ਪਾ ਲਈ ਹੱਥ ਤਾਂ ਫਿਰ ਉਹ ਸੀਰ ਮੰਗੇਗਾ ਸੀਗਾ। ਤੇ ਚੌਲਾਂ ਦੀ ਦਿੱਕਤ ਹੈ ਕਿ ਸ਼ੁੱਧ ਕਾਰਬੋਹਾਈਡਰੇਟ ਨੇ, ਸ਼ੁੱਧ ਜਾਣ ਅਨੁਸਾਰ ਸ਼ੂਗਰ ਦਾ ਹੜ ਲਿਆ ਦਿੰਦੇ ਆ। ਔਰ ਅੱਜ ਸਿੱਧ ਹੋ ਚੁੱਕਿਆ ਕਿ ਜਿੰਨੀਆਂ ਬਿਮਾਰੀਆਂ ਅੱਜ ਸਾਨੂੰ ਜਿਹਨੂੰ ਕਹਿੰਦੇ ਭੂਤ ਬਣ ਕੇ ਚਿੰਬੜ ਗਈਆਂ ਨੇ, ਉਹ ਸਾਰੀਆਂ ਦੇ ਪਿੱਛੇ ਇੱਕ ਸਾਂਝਾ ਕਾਰਨ ਹੈ, ਉਹ ਹੈ ਹਾਈ ਸ਼ੂਗਰ ਫੂਡਸ। ਇਹ ਖੂਨ ਦੇ ਵਿੱਚ ਸ਼ੂਗਰ ਜ਼ਿਆਦਾ ਕਿਉਂਕਿ ਅਸੀਂ ਫੂਡ ਉਦੋਂ ਦੇ ਖਾ ਰਹੇ ਹਾਂ। ਸ਼ੁਰੂਆਤ ਉਹਦੀ ਬਿਮਾਰੀਆਂ ਦੀ ਉੱਥੋਂ ਹੁੰਦੀ, ਉਹਦੀ ਗੱਲ ਆਪਾਂ ਬਾਅਦ ਥੋੜ੍ਹੀ ਦੇਰ ਦੇ ਵਿੱਚ ਕਰਾਂਗੇ। ਹੁਣ ਆਪਾਂ ਆ ਜਾਈਏ ਕਣਕ 'ਤੇ, ਕਣਕ 'ਚ ਕੀ ਦਿੱਕਤਾਂ ਨੇ? ਕਣਕ ਦੀ ਦਿੱਕਤ ਹੈ, ਕਣਕ ਦਿੱਕਤ ਹੈ, ਕਣਕ ਵੀ ਉੱਦਾਂ ਦੀ ਹੋ ਗਈ ਹੈ। ਕਣਕ ਦੇ ਵਿੱਚ ਵੀ ਫਾਈਬਰ ਜਿਹੜੀ ਹੈ 1.2% ਹੈ ਸਿਰਫ, ਔਰ ਉਹ ਵੀ ਅਸੀਂ ਜਦੋਂ ਆਟਾ ਉੱਟਾ ਪਿਓੜੇ ਤੋਂ ਅੱਧੇ ਚਾਦੇ ਉਹਦੇ 'ਚੋਂ ਵੀ ਮਾਈਨਸ ਕਰ ਦਿੰਦੇ ਹਾਂ। ਔਰ ਜਦੋਂ ਅਸੀਂ ਜਾਂ ਚਿੱਟੇ ਆਟੇ ਦੀ ਰੋਟੀ ਖਾਂਦੇ ਹਾਂ ਹੋਟਲਾਂ 'ਚ, ਉਹਦੇ 'ਚ ਤਾਂ ਹੋਰ ਹੀ ਕੈਮੀਕਲ ਪਾਇਆ ਹੁੰਦਾ ਉਹਨੂੰ ਚਿੱਟਾ ਕਰਨ ਵਾਸਤੇ, ਐਲੋਕਸਿਨ ਨਾਂ ਦਾ, ਉਹ ਉਸ ਤੋਂ ਵੀ ਭੈੜਾ। ਇੱਕ ਤਾਂ ਉਹਦੇ 'ਚ ਵੀ ਇਹੀ ਹੈ ਵੀ ਸ਼ੂਗਰ ਦਾ ਲਗਭਗ ਉਹੀ ਸਿਸਟਮ ਹੈ, ਖਾਸ ਕਰਕੇ ਬ੍ਰੈਡ ਜਿਹੜੀ ਹੈ, ਚਾਹੇ ਉਹ ਵਾਈਟ ਹੈ ਚਾਹੇ ਬਰਾਊਨ ਹੈ, ਬ੍ਰੈਡ ਦੀ ਦਿੱਕਤ ਇਹੀ ਹੈ ਕਿ ਬ੍ਰੈਡ ਇੱਕਦਮ ਸ਼ੂਗਰ ਨੂੰ ਟਿੱਕ ਮਾਰ ਗਿਆ। ਮਤਲਬ ਕਲੀਅਰ ਕੱਟ ਸਟੱਡੀਜ਼ ਹੋ ਗਈਆਂ ਕਿ ਬ੍ਰੈਡ ਇਜ਼ ਐਜ਼ ਬੈਡ ਐਜ਼ ਪਿਓਰ ਸ਼ੂਗਰ। ਬ੍ਰੈਡ ਖਾਣ ਨਾਲ ਸ਼ੂਗਰ ਉੰਨੀ ਤੇਜ਼ੀ ਨਾਲ ਵੱਧਦੀ ਹੈ ਜਿੰਨੀ ਚੀਨੀ ਸ਼ੁੱਧ ਖਾ ਕੇ ਵੱਧਦੀ ਹੈ। ਇਸ ਕਰਕੇ ਬ੍ਰੈਡ ਖਾਣੀ ਜਿਹੜੀ ਹੈ, ਜੇ ਕਣਕ ਦੀ ਖਾਣੀ ਹੋਵੇ ਤਾਂ ਬ੍ਰੈਡ ਵਰਸਟ ਫੂਡ ਹੈ, ਸਭ ਤੋਂ ਮਾੜਾ, ਸਭ ਤੋਂ ਭੈੜਾ ਫੂਡ ਹੈ ਕਣਕ ਦਾ। ਬ੍ਰੈਡ ਜਿਹੜੀ ਹੈ ਸਭ ਤੋਂ ਚੰਗਾ ਭੋਜਨ ਕਣਕ ਦਾ, ਪੱਤੇ ਬਣਾ ਕੇ ਬਣਾਇਆ ਪਰੌਂਠਾ, ਜਿਹਨੂੰ ਡਾਕਟਰਾਂ ਨੇ ਬਦਨਾਮ ਕਰ ਰੱਖਿਆ। ਖੁਸ਼ਕ ਉਸ ਤੋਂ ਦੋ ਨੰਬਰ 'ਤੇ ਮਾੜਾ ਖੁਸ਼ਕ ਫੁਲਕਾ, ਜਿਹਨੂੰ ਅਸੀਂ ਇੰਨੇ ਚੜ੍ਹਾ ਰੱਖਿਆ ਖੁਸ਼ਕ ਫੁਲਕਾ। ਨੰਬਰ 3 'ਤੇ ਚੋਪੜੀ ਰੋਟੀ, ਅਤੇ ਨੰਬਰ 4 'ਤੇ ਮਿੱਸੀ ਪੱਤੇ ਪੁੱਤੇ ਪਾ ਕੇ ਸਟਫਡ ਪਰੌਂਠਾ। ਪਰੌਂਠਾ ਸਲੋ ਹੋ ਜਾਏਗਾ ਵੀ ਉਹਦੀ ਜਿਹੜੀ ਸ਼ੂਗਰ ਖੂਨ 'ਚ ਜਾਏਗੀ ਹੌਲੀ ਹੌਲੀ ਜਾਏਗੀ। ਉਹ ਯਾਦ ਰੱਖਿਆ ਕਰੋ ਬਜ਼ੁਰਗਾਂ ਦਾ ਸ਼ੱਕਰ 'ਚ ਘਿਓ ਪਾ ਕੇ ਖਾਂਦੇ ਸੀ, ਇਸੇ ਕਰਕੇ ਸ਼ੱਕਰ 'ਚ ਘਿਓ ਪਾ ਲੈਂਦੇ ਸੀਗੇ ਤਾਂ ਕਿ ਸ਼ੱਕਰ ਦਾ ਜਿਹੜਾ ਮਿੱਠਾ ਉਹ ਖੂਨ 'ਚ ਹੌਲੀ ਹੌਲੀ ਜਾਊਗਾ, ਹੌਲੀ ਹੌਲੀ ਜਾਊਗਾ। ਅਤੇ ਰੋਟੀ 'ਚ ਅਸੀਂ ਪੱਤੇ ਪਾ ਲਈਏ, ਸਬਜ਼ੀਆਂ ਪਾ ਲਈਏ, ਘੀਆ ਕੱਦੂਕਸ ਕਰਕੇ ਪਾ ਲਿਆ, ਗਾਜਰ ਕੱਦੂਕਸ ਕਰਕੇ ਪਾ ਲਈ, ਸ਼ਕੰਦਰ ਕੱਦੂਕਸ ਕਰਕੇ ਪਾ ਲਈ, ਪੱਤੇ ਪਾ ਲਏ, ਅਤੇ ਉਹਨੂੰ ਥੋੜ੍ਹਾ ਥੋੜ੍ਹਾ ਹਲਕਾ ਜਿਹਾ ਘੀ ਲਾ ਕੇ ਬਣਾ ਲਿਆ ਸਲੋ ਅੱਗ 'ਤੇ, ਤਾਂ ਉਹ ਕਣਕ ਦੀ ਸਭ ਤੋਂ ਵਧੀਆ ਉੱਤਮ ਆਈਟਮ ਬਣ ਗਈ। ਹਾਂ ਵੀ ਬ੍ਰੈਡ ਜਿਹੜੀ ਹੈ, ਬ੍ਰੈਡ ਸਭ ਤੋਂ ਮਾੜਾ ਭੋਜਨ ਹੈ। ਬ੍ਰੈਡ ਕਿਉਂਕਿ ਫਰਮੈਂਟਡ ਫੂਡ ਹੈ, ਉਹ ਇੱਕਦਮ ਖੂਨ 'ਚ ਜਾਂਦਾ, ਇੱਕਦਮ ਖੂਨ 'ਚ ਜਾਂਦਾ। ਬ੍ਰੈਡ ਜਦੋਂ ਖਾਵਾਂਗੇ ਆਪਾਂ ਇੱਕਦਮ ਖੂਨ 'ਚ ਜਾਏਗੀ। ਉਹ ਕਰਦੇ ਗੱਲ ਕਰਦੇ ਆਉਂਦੇ ਮਿਲਟਸ 'ਤੇ ਵੀ ਆਉਂਦੇ, ਤਾਂ ਉਹ ਕਾਰਬੋਹਾਈਡਰੇਟਸ ਕਿੱਦਾਂ ਦੇ, ਇੱਦਾਂ ਦਾ ਸਵਾਲ ਹੈ ਵੀ ਕਿੱਦਾਂ ਦੇ ਕਾਰਬੋਹਾਈਡਰੇਟਸ ਨੇ ਅਤੇ ਕਿੰਨਾ ਤੇਜ਼ੀ ਨਾਲ ਉਹ ਸ਼ੂਗਰ ਨੂੰ ਵਧਾਉਂਦੇ ਆ। ਤਾਂ ਕਣਕ ਦੀ ਜੇ ਖਾਣੀ ਹੈ ਤਾਂ ਸਭ ਤੋਂ ਮਾੜੀ ਬ੍ਰੈਡ ਹੈ, ਉਸ ਤੋਂ ਮਾੜਾ ਖੁਸ਼ਕ ਫੁਲਕਾ, ਫਿਰ ਚੋਪੜੀ ਹੋਈ ਰੋਟੀ ਹੈ। ਪੁਰਾਣੇ ਜ਼ਮਾਨੇ ਵਿੱਚ ਬੱਚੇ ਨੂੰ ਚੌਂਕੇ ਪਾ ਕੇ ਰੋਟੀ ਦਿੰਦੇ, ਚੌਂਕੇ ਪਾਉਂਦੇ ਸੀ, ਚੂਰੀ ਬਣਾਉਂਦੇ, ਚੌਂਕੇ ਪਾ ਦਿੱਤੇ, ਮੋਰੀਆਂ ਕਰਕੇ ਵਿੱਚ ਘਿਓ ਪਾ ਦਿੰਦੇ ਸੀ।
ਨਹੀਂ ਕਣਕ ਦੀ ਰੋਟੀ ਦੇ ਵੀ ਪਾਉਂਦੇ ਸੀ, ਪਰੌਂਠੇ ਤਾਂ ਆਮ ਕਰਦੇ ਸੀ, ਪਰੌਂਠੇ ਦੀ ਰੋਟੀ ਮੈਂ ਆਪਣੇ ਬੱਚਿਆਂ ਨੂੰ ਚੌਂਕੇ ਪਾਪਾ ਖਵਾਉਂਦਾ ਰਿਹਾ, ਚੌਂਕੇ ਪਾਉਂਦੇ ਸੀ ਕਰਕੇ ਕੋਈ ਘਿਓ ਦੇ ਵਿੱਚ ਖੜਕ ਜਿਹੜੀ ਪੁਰਾਣੀ ਵਿਜਟਮ ਹੁੰਦੀ ਹੈ, ਪੁਰਾਣੀ ਵਿਜਟਮ ਜਿਹੜੀ ਹੁੰਦੀ ਹੈ ਕਮਾਲ ਦੀ ਹੁੰਦੀ ਹੈ। ਉਹ ਕਣਕ ਦੀ ਦੂਜੀ ਦਿੱਕਤ ਕੀ ਹੈ ਕਿ ਇਹ ਚਿਪਕਦੀ ਬਹੁਤ ਜ਼ਿਆਦਾ ਹੈ, ਲੇਸ ਬਹੁਤ ਜ਼ਿਆਦਾ ਹੈ, ਗਲੂਟਨ ਹੈ, ਗਲੂਟਨ ਪ੍ਰੋਟੀਨ ਹੈ। ਉਹ ਜਿਹੜੀ ਚੀਜ਼ ਚਿਪਕੇਗੀ ਉਹ ਸਭ ਤੋਂ ਤੁਹਾਡੇ ਸਰੀਰ ਨੂੰ ਖਰਾਬ ਕਰੇਗੀ ਅਤੇ ਤੁਹਾਡੇ ਸਰੀਰ ਨੂੰ ਖਰਾਬ ਕਰੇਗੀ ਜਿਹੜੀ ਵੀ ਚੀਜ਼ ਚਿਪਕਦੀ ਹੈ ਸਰੀਰ 'ਚ। ਕਿਉਂ? ਸਾਡੀਆਂ ਜਿਹੜੀਆਂ ਅੰਤੜੀਆਂ ਨੇ ਅੰਦਰੋਂ ਉਹ ਸਾਡੇ ਭੋਜਨ ਅਤੇ ਸਾਡੇ ਖੂਨ ਦੇ ਵਿਚਾਲੇ ਲੈਣ ਦੇਣ ਹੈ ਉਹਦਾ। ਜੋ ਅਸੀਂ ਖਾਣਾ ਹੈ ਉਹ ਸਾਡੇ ਖੂਨ 'ਚ ਕਿੱਥੋਂ ਜਾਣਾ? ਸਾਡੀ ਭੋਜਨ ਨਾਲੀ ਦੀ ਅੰਦਰਲੀ ਪਰਤ ਜਿਹੜੀ ਹੈ, ਝਿੱਲੀ ਹੈ, ਉਹਦੇ ਰਾਹੀਂ। ਇਹਦਾ ਮਤਲਬ ਝਿੱਲੀ ਬਿਲਕੁਲ ਸਾਫ਼ ਸੁਥਰੀ, ਕਲੀਨ, ਨੀਟ ਕਲੀਨ ਹੋਣੀ ਚਾਹੀਦੀ ਹੈ, ਜਿਵੇਂ ਆਪਾਂ ਸਰੋਜ ਨਹਾਉਂਦੇ ਹਾਂ ਉਹਦਾ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਇਹ ਨਹੀਂ ਵੀ ਗੱਲ ਸਵਾ ਕੇ ਚਿਪਕਿਆ ਰਹੇ। ਔਰ ਦੂਸਰੀ ਗੱਲ, ਸਾਡੀਆਂ ਅੰਤੜੀਆਂ ਦੇ ਅੰਦਰਲੇ ਪਾਸੇ ਬਹੁਤ ਹੀ ਦੇਵਤਾ ਵੱਸਦੇ ਹਨ, ਦੇਵਤੇ ਵੱਸਦੇ ਹਨ। ਅੰਤੜੀਆਂ ਦੇ ਅੰਦਰਲੇ ਪਾਸੇ ਦੇਵਤਿਆਂ ਦਾ ਵਾਸ ਹੈ। ਕਿੰਨੇ ਦੇਵਤੇ ਆ ਉਹ? 10 ਕਰੋੜ, 1 ਕਰੋੜ ਸਾਡੇ ਸੈੱਲ ਹੁੰਦੇ ਆ, ਉਸ ਤੋਂ 10 ਗੁਣਾ ਸਾਡੀਆਂ ਅੰਤੜੀਆਂ ਦੇ ਅੰਦਰ ਉਹਦੀ ਜਿਹੜੀ ਝਿੱਲੀ ਹੈ ਅੰਦਰਲੀਆਂ ਉਹਦੇ ਨਾਲ ਨਾਲ ਘਰ ਨੇ ਉਹਨਾਂ ਦੇਵਤਿਆਂ ਦੇ, ਜਿਹੜੇ ਸੂਕਸ਼ਮ ਜੀਵ ਨੇ ਜਿਹੜੇ ਮਾਈਕਰੋਸਕੋਪ ਨਾਲ ਦਿਖਦੇ ਆ, ਉਹ ਕੀ ਕਰਦੇ ਆ? ਉਹ ਸਾਡੇ ਅਤੇ ਸਾਡੇ ਭੋਜਨ ਦੇ ਵਿਚਾਲੇ ਬਹੁਤ ਕੁਛ ਕਰਦੇ ਆ। ਜੋ ਸਾਡੇ ਭੋਜਨ 'ਚ ਕਮੀ ਹੈ ਉਹਨੂੰ ਪੂਰੀ ਕਰ ਦਿੰਦੇ ਆ, ਜੋ ਸਾਡੇ ਭੋਜਨ 'ਚ ਜ਼ਹਿਰ ਹੈ ਉਹਨੂੰ ਯੂਟੀਲਾਈਜ਼ ਕਰ ਦਿੰਦੇ, ਖਤਮ ਕਰ ਦਿੰਦੇ। ਹਰ ਕਿਸੇ ਸੈਂਕੜੇ ਹਜ਼ਾਰਾਂ ਕੰਮ ਨਹੀਂ ਆਉਂਦੇ ਉਹ ਦੇਵਤੇ ਜਿਹੜੇ ਦਿਖਦੇ ਨਹੀਂ ਹੈ, ਦਿਖਾਈ ਨਹੀਂ ਦਿੰਦੇ। ਭਾਰ ਵਾਈਜ਼ ਉਹ 1.5 ਕਿਲੋ ਨੇ ਸਿਰਫ, ਲੇਕਿਨ ਗਿਣਤੀ ਵਾਈਜ਼ ਸਾਡੇ ਸਰੀਰ ਦੇ ਸੈੱਲਾਂ ਤੋਂ 10 ਗੁਣਾ ਜ਼ਿਆਦਾ ਨੇ। 1 ਕਰੋੜ ਔਸਤ ਜੇ ਬੰਦੇ ਦੇ ਸੈੱਲ ਹੁੰਦੇ ਆ, 10 ਕਰੋੜ ਜੀਵ ਸਾਡੇ ਅੰਦਰ ਨੇ। ਉਹ ਜੋ ਬਹੁਤੇ ਜਿਹੜੇ ਨੇ ਅੰਦਰੀਆਂ 'ਚ ਨੇ, ਸਰੀਰ ਦੇ ਹਰ ਅੰਗ 'ਚ ਨੇ ਉਹ, ਉਹਨਾਂ 'ਚੋਂ ਮੈਜੋਰਟੀ ਜਿਹੜੀ ਆ ਅੰਦਰੀਆਂ ਦੇ ਅੰਦਰ ਨੇ। ਤਾਂ ਉਹ ਅੰਤਰੀਆਂ ਦੇ ਅੰਦਰ ਜਿਹੜੀ ਚੀਜ਼ ਚਿਪਕੇਗੀ ਉਹਨਾਂ ਦੇ ਘਰ ਨੂੰ, ਉਹਨਾਂ ਦੇ ਅਲਿੰਗ ਉਹਨਾਂ ਦੇ ਘਰ ਖਰਾਬ ਕਰ ਰਹੀ ਹੈ। ਉੱਥੇ ਉਹ ਜੀਵ ਜਿਹੜੇ ਨੇ ਸਾਡੇ ਦੇਵਤੇ ਨੇ ਉਹ ਕਮਜ਼ੋਰ ਪੈ ਜਾਣਗੇ, ਕਿਉਂਕਿ ਉਹਦੀ ਗਿਣਤੀ ਘਟੇਗੀ, ਕਿਉਂਕਿ ਉਹਦੀ ਥਾਂ 'ਤੇ ਜਾ ਕੇ ਕਣਕ ਚਿਪ ਕੇ ਬੈਠੀ ਹੈ। ਸੋ ਕੋਈ ਵੀ ਚੀਜ਼ ਉਹ ਨਹੀਂ ਖਾਣੀ ਜਿਹੜੀ ਕਿ ਚਿਪਕੂ ਹੋਵੇ, ਚਿਪਕੇ ਅੰਦਰੀਆਂ ਜਾ ਕੇ। ਜਿਵੇਂ ਮੈਦਾ ਹੈ ਸਭ ਤੋਂ ਜ਼ਿਆਦਾ ਚਿਪਕਦਾ ਅਤੇ ਸਭ ਤੋਂ ਜ਼ਿਆਦਾ ਨੁਕਸਾਨ ਕਰਦਾ, ਕਣਕ ਦੋ ਨੰਬਰ 'ਤੇ ਜਾਂਦੀ ਹੈ। ਸੋ ਕਣਕ ਬਹੁਤ ਹੀ ਚਿਪਕਣ ਵਾਲਾ ਜਿਹੜਾ ਪ੍ਰੋਟੀਨ ਹੈ ਗਲੂਟਨ ਉਹਦਾ, ਉਹ ਖਰਾਬ ਕਰਦਾ ਹੈ। ਔਰ ਗਲੂਟਨ ਦੇ ਖਿਲਾਫ ਬਹੁਤ ਜ਼ਿਆਦਾ ਰਿਸਰਚਸ ਹੋ ਰਹੀਆਂ ਨੇ। ਦੂਜੀ ਗੱਲ, ਗਲੂਟਨ ਤੋਂ ਐਲਰਜੀ ਹੋ ਰਹੀ ਹੈ। ਐਲਰਜੀ ਮਰੀਜ਼ ਮੇਰੇ ਕੋਲ ਕਹਾ ਵੀ ਗਲੂਟਨ ਦਾ, ਮੈਨੂੰ ਜੀ ਕਣਕ ਤੋਂ ਐਲਰਜੀ ਹੋ ਗਈ। ਮੈਂ ਖੁਸ਼ ਹੋ ਵੀ ਹੈਪੀ, ਪਤਾ ਲੱਗ ਗਿਆ ਵੀ ਤੈਨੂੰ ਸਰੀਰ ਤੇਰੇ ਨੂੰ ਨਹੀਂ ਚਾਹੀਦੀ। ਜੇ ਐਲਰਜੀ ਨਾ ਹੁੰਦੀ ਤੁਹਾਨੂੰ ਉੱਦਾਂ ਸੋਚਦਾ ਵੀ ਨਿਸ਼ਾਨ ਕਰੀ ਜਾਣਾ ਸੀ ਉਹਨੇ। ਐਲਰਜੀ ਆ ਗਈ ਤਾਂ ਖੁਸ਼ੀ ਬਣਾਓ ਕਿ ਤੁਹਾਨੂੰ ਪਤਾ ਲੱਗ ਗਿਆ ਕਿ ਕਣਕ ਜਿਹੜੀ ਹੈ ਤੈਨੂੰ ਸੂਟ ਨਹੀਂ ਕਰ ਰਹੀ, ਉਹ ਕਣਕ ਨਹੀਂ ਸੂਟ ਕਰਦੀ ਹੁੰਦੀ। ਤੋ ਕਣਕ ਜਿਹੜੀ ਹੈ ਨਹੀਂ ਅੱਛਾ ਭੋਜਨ ਨਹੀਂ ਹੈ, ਨਹੀਂ ਹੈ। ਤੁਹਾਨੂੰ ਜੇ ਬਿਮਾਰੀ ਬੰਦ ਨਹੀਂ ਕਰ ਸਕਦੇ ਤਾਂ ਆਪਾਂ ਨੂੰ ਕਮ ਸੇ ਕਮ ਹੈਲਦੀ ਢੰਗ ਨਾਲ ਖਾਈਏ ਜਾਂ ਘਟਾ ਦਈਏ ਜਾਂ ਉਹਨੂੰ ਆਪਣੀ ਡਾਇਟ ਦਾ ਮਾਈਨਰ ਪਾਰਟ ਰੱਖੀਏ। ਹੁਣ ਆ ਗਈ ਗੱਲ ਤੀਸਰੀ ਤੇਲਾਂ ਦੀ, ਕਿ ਤੇਲ ਜਿਹੜੇ ਨੇ ਸਾਡੇ ਸਰੀਰ ਨੂੰ ਚਾਹੀਦੇ ਆ।
ਜੋ ਡਾਕਟਰਾਂ ਨੇ ਸਾਨੂੰ ਪਿਛਲੇ 50 ਸਾਲ ਤੋਂ ਉੱਲੂ ਬਣਾ ਰੱਖਿਆ ਕਿ ਤੇਲ ਮਾੜੇ ਹੁੰਦੇ ਆ, ਘਿਓ ਮਾੜਾ ਹੁੰਦਾ, ਚਰਬੀ ਮਾੜੀ ਹੁੰਦੀ ਹੈ, ਇਹ ਸਾਰਾ ਗਲਤ ਸਿੱਧ ਹੋ ਗਿਆ ਹੋਇਆ। ਉਹ ਸਿੱਧ ਹੋ ਗਿਆ ਕਿ ਇੱਕ ਬੰਦਾ ਸੀ ਅੰਸਲ ਕੀਜ਼ ਨਾਂ ਦਾ, ਅਮਰੀਕਨ ਸਾਇੰਟਿਸਟ ਸੀਗਾ। ਉਹਨੇ ਪੈਸੇ ਲੈ ਕੇ ਕੰਪਨੀਆਂ ਤੋਂ ਇੱਕ ਰਿਸਰਚ ਕੀਤੀ 22 ਮੁਲਕਾਂ ਦੀ। 22 ਮੁਲਕਾਂ 'ਚੋਂ 7 ਮੁਲਕਾਂ 'ਚ ਕਿਤੇ ਉਹਦੀ ਰਿਸਰਚ ਆ ਗਿਆ ਵੀ ਜਿੱਥੇ ਕੋਲੈਸਟਰੋਲ ਵੱਧ ਹੁੰਦੀ ਉੱਥੇ ਹਾਰਟ ਅਟੈਕ ਜ਼ਿਆਦਾ ਹੁੰਦਾ। 7 'ਚ ਆ ਗਿਆ ਜਿੱਥੇ ਕੋਲੈਸਟਰੋਲ ਲੋਅ ਹੈ ਉੱਥੇ ਹਾਰਟ ਅਟੈਕ ਜ਼ਿਆਦਾ ਹੈ। 8 ਆ ਗਿਆ ਕੋਈ ਪੈਟਰਨ ਨਹੀਂ ਹੈ। ਉਹਨੇ 22 ਦੇਸ਼ਾਂ ਦੀ ਰਿਸਰਚ ਨੂੰ 7 ਦੇਸ਼ਾਂ, ਬਾਕੀ 15 ਦੇਸ਼ ਖਾ ਗਿਆ, 7 ਦੇਸ਼ਾਂ ਦੀ ਰਿਸਰਚ ਨੂੰ ਛਾਪਤਾ ਵੀ ਜਿੱਥੇ ਜੀ ਕੋਲੈਸਟਰੋਲ ਜ਼ਿਆਦਾ ਹੋਵੇ ਉਹਨੂੰ ਹਾਰਟ ਅਟੈਕ ਜ਼ਿਆਦਾ ਹੁੰਦਾ। ਉਹਦੇ ਬੇਸ 'ਤੇ ਕੋਈ ਇੱਕੋ ਸਟੱਡੀ ਦੇ ਬੇਸ 'ਤੇ, ਹਾਲਾਂਕਿ ਕਦੀ ਨਹੀਂ ਹੁੰਦਾ ਕਿ ਕੋਈ ਰਿਕਮੈਂਡੇਸ਼ਨ ਇੰਨੇ ਵੱਡੇ ਪੱਧਰ 'ਤੇ ਇੱਕ ਸਟੱਡੀ ਦੇ ਬੇਸਡ ਹੋਵੇ, ਹਮੇਸ਼ਾ ਹੀ ਉਹ ਸੈਂਕੜੇ ਸਟੱਡੀ 'ਤੇ ਬੇਸਡ ਹੁੰਦੀ ਹੈ। ਲੇਕਿਨ ਇਸ ਕੇਸ ਦੇ ਅੰਦਰ ਜਦੋਂ ਟਰੇਸ ਬੈਕ ਹੋਇਆ ਸਿਰਫ ਇੱਕ ਸਟੱਡੀ 'ਤੇ ਬੇਸਡ, ਜਿਹੜੀ ਇਹ ਰਿਕਮੈਂਡੇਸ਼ਨ ਕਿ ਫੈਟ ਨਹੀਂ ਖਾਣੇ ਚਾਹੀਦੇ ਅਤੇ ਫੈਟ ਘਟਾਉਣ ਵਾਲੀਆਂ ਦਵਾਈਆਂ ਖਾਣੀ ਚਾਹੀਦੀਆਂ ਸਟੈਟਿਨਸ। ਅੱਜ ਕਰੋੜਾਂ ਲੋਕਾਂ ਨੂੰ ਸਟੈਟਿਨ ਦੀਆਂ ਦਵਾਈਆਂ ਪਾ ਰੱਖੀਆਂ ਨੇ ਔਰ ਸਾਰੀ ਮਨੁੱਖਤਾ ਨੂੰ ਬੇਵਕੂਫ ਬਣਾ ਰੱਖਿਆ ਕਿ ਫੈਟ ਖਾਣੇ ਮਾੜੀ ਚੀਜ਼ ਹੁੰਦੇ ਆ। ਹੁਣ ਆ ਕੇ ਸਿੱਧ ਹੋ ਗਿਆ ਕਿ ਫੈਟ ਖਾਣੇ ਕੋਈ ਮਾੜੀ ਗੱਲ ਨਹੀਂ ਹੈ ਔਰ ਖਾਧਾ ਫੈਟ ਜਿਹੜਾ ਉਹਦੀ ਅੰਦਰਲੀ ਬੈਡ ਕੋਲੈਸਟਰੋਲ ਨਾਲ ਕੋਈ ਰਿਲੇਸ਼ਨ ਹੀ ਨਹੀਂ ਹੈ। ਜੇ ਬੈਡ ਕੋਲੈਸਟਰੋਲ ਬਣ ਰਹੀ ਹੈ ਨਾ ਤਾਂ ਉਹ ਸਰੀਰ 'ਚ ਬਣ ਰਹੀ ਹੈ, ਉਹ ਬਣ ਰਹੀ ਇਸ ਕਰਕੇ ਤੁਹਾਡੇ ਫੂਡ 'ਚ ਗਲੂਕੋਸ ਵਾਲੇ ਭੋਜਨ ਜ਼ਿਆਦਾ ਨੇ, ਉੱਥੋਂ ਬਣ ਰਹੀ ਹੈ, ਤੁਹਾਡੇ ਫੈਟ ਖਾਧੇ ਫੈਟ ਤੋਂ ਨਹੀਂ ਬਣ ਰਹੀ। ਥੋੜ੍ਹੇ ਲੋਕਾਂ ਦੇ ਵੀ ਬਣੇ ਜਿਹੜੇ ਫੈਟ ਖਾਂਦੇ ਨਹੀਂ, ਉਹਨਾਂ ਦੀ ਕੋਲੈਸਟਰੋਲ ਜ਼ਿਆਦਾ, ਅਤੇ ਕੋਲੈਸਟਰੋਲ ਦਾ ਕੋਈ ਤਲਕ ਨਹੀਂ ਫੂਡ ਨਾਲ। ਤਾਂ ਸਗੋਂ ਕਹਿੰਦੇ ਕੋਈ ਗੱਲ ਨਹੀਂ, ਖਾਣਾ ਖਾਓ ਜਿੱਦਾਂ ਜੋ ਖਾਣਾ ਖਾਓ, ਹਾਈ ਕੋਲੈਸਟਰੋਲ ਡਾਇਟ ਖਾਓ। ਫਿਰ ਇੱਕ ਹੋਰ ਬੜੀ ਅਜੀਬ ਅਬਨੋਰਮੈਲਿਟੀ ਦੇ ਆ ਗਏ ਵੈਸਟ ਦੇ ਅੰਦਰ। ਇੱਕ ਸਕੂਲ ਆ ਗਿਆ ਜਿਹੜਾ ਕਹਿੰਦਾ ਕੀਟੋਜੈਨਿਕ ਡਾਇਟ ਖਾਓ। ਸੁਣਿਆ ਹੋਣਾ ਕਈਆਂ ਨੇ ਕੀਟੋਜੈਨਿਕ ਡਾਇਟ। ਕੀਟੋਜੈਨਿਕ ਡਾਇਟ ਦਾ ਕੀ ਮਤਲਬ ਹੈ ਕਿ ਫੈਟਸ ਖਾਓ, ਇਹ ਆਪਣੀ ਊਰਜਾ ਵੀ ਕਾਰਬੋਹਾਈਡਰੇਟ ਤੋਂ ਲਓ, ਫੈਟਸ ਤੋਂ ਲਓ, ਬਾਡੀ ਹੌਲੀ ਹੌਲੀ ਟ੍ਰੇਨਡ ਹੋ ਜਾਂਦੀ ਹੈ ਫੈਟਸ ਤੋਂ ਲੈਣ ਲਈ, ਕੋਈ ਪ੍ਰੋਬਲਮ ਨਹੀਂ ਹੈ। ਲੇਕਿਨ ਫਾਲਤੂ ਦਾ ਬਰਡਨ ਹੈ ਸਰੀਰ ਦੇ ਉੱਪਰ, ਫਾਲਤੂ ਦਾ ਬਰਡਨ ਹੈ ਸਰੀਰ ਦੇ ਉੱਪਰ ਵੀ ਹੈ, ਤੁਹਾਡੀ ਜੇਬ 'ਤੇ ਵੀ, ਕਿਉਂਕਿ ਆਲ ਕੀਟੋਜੈਨਿਕ ਡਾਇਟਸ ਆਰ ਵੈਰੀ ਕੋਸਟਲੀ, ਕੋਈ ਗਰੀਬ ਬੰਦਾ ਨਹੀਂ ਖਾ ਸਕਦਾ ਉਹਨੂੰ। ਅਤੇ ਜਿੰਨੀਆਂ ਚਰਬੀ ਵਾਲੀਆਂ ਡਾਇਟਸ ਹੋਣਗੀਆਂ ਜਾਂ ਪ੍ਰੋਟੀਨ ਵਾਲੀਆਂ ਡਾਇਟਸ ਹੋਣਗੀਆਂ ਉਹ ਮਹਿੰਗੀਆਂ ਹੋਣਗੀਆਂ, ਜਿੰਨੀਆਂ ਕਾਰਬੋਹਾਈਡਰੇਟਸ ਵਾਲੀ ਡਾਇਟਸ ਹੋਣਗੀਆਂ ਉਹ ਸਸਤੀਆਂ ਹੋਣਗੀਆਂ, ਕਿਉਂਕਿ ਕਾਰਬੋਹਾਈਡਰੇਟ ਸਭ ਤੋਂ ਸੌਖੇ ਨੇ, ਮਿੱਟੀ ਵੀ ਪੈਦਾ ਕਰਦੇ ਨਹੀਂ, ਕੁਦਰਤ ਲਈ ਵੀ ਸਭ ਤੋਂ ਵੱਧ ਪੈਦਾ ਕਰਦੀ ਹੈ ਅਤੇ ਸਰੀਰ ਨੂੰ ਹਜ਼ਮ ਕਰਨੇ ਵੀ ਸੌਖੇ ਹੈ। ਸੋ ਕੀਟੋਜੈਨਿਕ ਡਾਇਟ ਉਹਨਾਂ ਨੇ ਕੱਢ ਲਈ